ਸਾਰੇ ਸੁਣਨ ਵਾਲੇ ਦੋਸਤਾਂ ਬਜ਼ੁਰਗਾਂ ਤੇ ਮਿਹਰਬਾਨਾਂ ਨੂੰ ਸੁਲਤਾਨੀ ਸਟੂਡੀਓ ਦੀ ਤਰਫੋਂ ਨਜ਼ੀਰ ਸੁਲਤਾਨੀ ਦਾ ਮੁਹੱਬਤਾਂ ਭਰਿਆ ਸਲਾਮ ਤੇ ਸੁਲਤਾਨੀ ਸਟੂਡੀਓ ਪੇਸ਼ ਕਰਦਾ ਹੈ ਦਾਸਤਾਨ ਪੀਰ ਮੁਰਾਦੀਆ ਤੇ ਗਾ ਕੇ ਸੁਣਾ ਰਹੇ ਨੇ ਆਸ਼ਿਕ ਲੋਹਾਰ ਰਿਕਾਰਡਿੰਗ ਕਰ ਰਹੇ ਨੇ ਲਾਲਾ ਜੀ ਲਓ ਜੀ ਮੇਰੇ ਦੋਸਤੋ ਤੇ ਮੇਰੇ ਬਜ਼ੁਰਗੋ ਤੇ ਸਾਹਿਬਾਨੋ ਮਸਕੀਨ ਮੁਹੰਮਦ ਆਸ਼ਿਕ ਲੋਹਾਰ ਪੀਰ ਮੁਰਾਦੀਆ ਦਾਸਤਾਨ ਪੇਸ਼ ਕਰ ਰਹੇ ਨੇ ਇਹ ਵਾਕਿਆ ਸਿਆਲਕੋਟ ਦਾ ਹੈ ਕਿ ਸਿਆਲਕੋਟ ਦੇ ਵਿੱਚ ਰਾਜਾ ਸੱਲ ਹੋਇਆ ਆਮ ਲੋਕਾਂ ਨੂੰ ਪਤਾ ਹੈ ਉਹਨਾਂ ਨੇ ਕਿਲਾ ਪੁਆਇਆ ਜਦੋਂ ਕਿਲਾ ਮੁਰੰਮਤ ਹੋ ਗਿਆ ਕਿਲਾ ਡਿੱਗ ਪਿਆ ਉਹਨੇ ਨਜੂਮੀਆਂ ਨੂੰ ਸਦੀਆਂ ਨੂੰ ਸੱਦ ਕੇ ਪੁੱਛਿਆ ਮੇਰਾ ਕਿਲਾ ਕਿਉਂ ਨਹੀਂ ਖਲੋਂਦਾ ਨਜੂਮੀਆਂ ਨੇ ਆਖਿਆ ਤੇਰੇ ਸ਼ਹਿਰ ਦੇ ਵਿੱਚ ਇੱਕ ਮੋਮਨ ਬੰਦਾ ਰਹਿੰਦਾ ਹੈ ਉਹਦਾ ਸਿਰ ਵੱਢ ਕੇ ਇਸ ਕਿਲੇ ਦੀ ਨੀਂਹ ਥੱਲੇ ਦੇ ਤਾਂ ਤੇਰਾ ਕਿਲਾ ਖਲੋਵੇਗਾ ਬਾਦਸ਼ਾਹ ਨੇ ਹੁਕਮ ਦੇ ਦਿੱਤਾ ਜਾਓ ਬੰਦਾ ਲੱਭ ਕੇ ਲਿਆਓ ਹਲਾਲ ਖੋਰਾਂ ਨੇ ਗਲੀ ਗਲੀ ਦੇ ਵਿੱਚ ਛਾਣ ਮਾਰਿਆ ਉਹਨਾਂ ਨੂੰ ਦੱਸ ਪਈ ਕਿ ਫਲਾਣੀ ਕੁੱਲੀ ਦੇ ਵਿੱਚ ਇੱਕ ਮਾਈ ਤੇ ਇੱਕ ਬੱਚਾ ਰਹਿੰਦੇ ਨੇ ਹੋ ਸਕਦਾ ਹੈ ਉਹ ਹੀ ਪੀਰ ਮੁਰਾਦੀਆ ਹੋਵੇ ਪੀਰ ਮੁਰਾਦੀਆ ਨੂੰ ਫੜ ਕੇ ਤੇ ਲੈ ਕੇ ਟੁਰ ਪਏ ਰਾਜੇ ਸੱਲ ਕੋਲ ਪੀਰ ਮੁਰਾਦੀਆ ਦੀ ਮਾਂ ਹੜਾ ਪਾਉਂਦੀ ਏ ਕਿ ਮੇਰੇ ਪੁੱਤਰ ਦਾ ਕੀ ਕਸੂਰ ਏ ਕਿਉਂ ਫੜਿਆ ਜੇ ਜਨਾਬ ਦੀ ਖਿਦਮਤ ਚ ਮਸਕੀਨ ਮੁਹੰਮਦ ਆਸ਼ਿਕ ਲੋਹਾਰ ਬੋਲ ਪੇਸ਼ ਕਰਦਾ ਉੱਥੇ ਮਾਈ ਰਾਸਤੇ ਕੀ ਆਉਂਦੀ ਏ ਏ ਬੋਲੇ ਮਾਈ ਰਾਸਤਿਆਂ ਦਾ ਕੀ ਕਸੂਰੀ ਏ ਬੋਲੇ ਮਾਈ ਰਾਸਤਿਆਂ ਦਾ ਕੀ ਕਸੂਰੀ ਓ ਪੁੱਤਰ ਮੇਰਾ ਪਗੜਿਆ ਓ ਪੁੱਤਰ ਮੇਰਾ ਪਗੜਿਆ ਤੁਸਾਂ ਬੇਕਸੂਰੀ ਆਂਦੀ ਭਾਵੇਂ ਇਹਦੇ ਨਾਲ ਦੇ ਉੱਥੋਂ ਹੈਗਾ ਦੂਰੀ ਹਜ਼ਰਤ ਅਲੀ ਸ਼ਾਹਜ਼ਾਦੇ ਓ ਚੜ ਪੈਣ ਜ਼ਰੂਰੀ ਆਂਦੀ ਹਜ਼ਰਤ ਅਲੀ ਸ਼ਾਹਜ਼ਾਦੇ ਓ ਚੜ ਪੈਣ ਜ਼ਰੂਰੀ ਸ਼ਹਿਰ ਨੇ ਬਾਤਾਂ ਜੋੜੀਆਂ ਹੋਣਾ ਜੰਗ ਜ਼ਰੂਰੀ ਤੇ ਰਾਜਾ ਸੱਲ ਉਸ ਬੁੜੜੀ ਮਾਈ ਨੂੰ ਕੀ ਆਂਦਾ ਓ ਬੋਲੇ ਰਾਜਾ ਸੱਲ ਵੀ ਉਹ ਕੀ ਆਖ ਸੁਣਾਈ ਆਏ ਓ ਬੋਲੇ ਰਾਜਾ ਸੱਲ ਵੀ ਉਹ ਬੁੱਢੜੀ ਨੂੰ ਕਹਿੰਦਾ ਈ ਪੁੱਤਰ ਤੇਰੇ ਦਾ ਸਿਰ ਬੁੱਢੀਏ ਹੁਣ ਨਹੀਂ ਨਾ ਰਹਿੰਦਾ ਈ ਆਂਦਾ ਸਿਰ ਨਲਾਵਾਂ ਏ ਹੱਦਾਂ ਮੇਰਾ ਕਿਲਾ ਨ ਪੈਂਦਾ ਈ ਕਿਲਾ ਬਿਨਾਂ ਪੁਆਵਾਂ ਨਾ ਮੇਰੇ ਜਗਤ ਨੂੰ ਰਹਿੰਦਾ ਈ ਗੁੱਸੇ ਨਾਲ ਜਲਾਦ ਨੂੰ ਉੱਠ ਕੇ ਰਾਜਾ ਪੱਬੀ ਪੈਂਦਾ ਈ ਮਾਰੋ ਪੀਰ ਮੁਰਾਦੀਆ ਕਿਉਂ ਜੂੰਦਾ ਰਹਿੰਦਾ ਆਂਦਾ ਮਾਰੋ ਪੀਰ ਮੁਰਾਦੀਆ ਓ ਮਾਰੋ ਪੀਰ ਮੁਰਾਦੀਆ ਕੋ ਜੂੰਦਾ ਰਹਿੰਦਾ ਈ ਉਧਰੋਂ ਹਜ਼ਰਤ ਪੀਰ ਮੁਰਾਦੀਆ ਟੁਨ ਖੰਨੇ ਪੈਂਦਾ ਈ ਲੁਹਾਰਾ ਓੜਕ ਮਾਂ ਤੇ ਪੁੱਤਰ ਦੀ ਲੱਗੀ ਟੁੱਟਣ ਭਰੀ ਤੀ ਆਂਦੀ ਜਾ ਹਵਾਲੇ ਰੱਬ ਦੇਵੇ ਮੈਂ ਸੌਂਪਿਆ ਕੀਤੀ ਆਂਦੀ ਜਾ ਹਵਾਲੇ ਰੱਬ ਦੇਵੇ ਮੈਂ ਸੌਂਪਿਆ ਕੀਤੀ ਉਹ ਜ਼ਹਿਰ ਪਿਆਲੀ ਬੱਚੀ ਉਹ ਕਰ ਸ਼ਰਬਤ ਪੀਤੀ ਰੋਂਦੀ ਰਹਿ ਗਈ ਨਾਲ ਬਜ਼ੋਗ ਤੇ ਉਹ ਪੈ ਗਈ ਚੁੱਪ ਕੀਤੀ ਆਂਦੀ ਚੜ ਵਿੱਚ ਨਾ ਸੋਹਣਿਆ ਆਂਦੀ ਚੜ ਵਿੱਚ ਨਾ ਸੋਹਣਿਆ ਚੜ ਵਿੱਚ ਨਾ ਸੋਹਣਿਆ ਕਰ ਛੱਡੀਆਂ ਹਲਾਵਾਂ ਹੋਏ ਵਿਛੋੜਾ ਪੈ ਗਿਆ ਪੁੱਤਰਾਂ ਤੇ ਮਾਵਾਂ ਰੁੜਦੀ ਜਾਂਦੀ ਸ਼ੋ ਵਿੱਚ ਕਿੱਥੇ ਆਥਣ ਪਾਵਾਂ ਰੱਸੀਆਂ ਧਰ ਕੇ ਵੰਡਣਗੇ ਉੱਤਰ ਗਿਆ ਦੀਆਂ ਥਾਵਾਂ ਆਂਦੀ ਰੱਸੀਆਂ ਧਰ ਕੇ ਵੰਡਣਗੇ ਉੱਤਰ ਗਿਆ ਦੀਆਂ ਥਾਵਾਂ ਲੁਹਾਰਾ ਲਾਸ਼ ਕਲਾਵੇ ਲੈ ਕੇ ਘੇਰੇ ਪਾ ਲੈ ਜੰਮਾ ਬੋਲ ਪੁੱਤਰ ਮੇਰੀ ਇੱਕ ਵਾਰੀ ਆਖੀ ਅੰਮਾ ਆਂਦੀ ਲੋਕਰਾਂ ਨੂੰ ਟੋਰ ਗਏ ਤੂੰ ਪੈਰੀਂ ਲੰਮਾ ਪੁੱਤਰ ਲੋਕਰਾਂ ਨੂੰ ਟੋਰ ਗਏ ਓਮ ਤੂੰ ਪੈਰੀਂ ਲੰਮਾ ਮੈਂ ਕਿਸ ਨੂੰ ਆਖਾਂ ਬੱਚਿਆ ਕੌਣ ਆਖੇ ਅੰਮਾ ਓ ਮੈਂ ਕਿਸ ਨੂੰ ਆਖਾਂਗੀ ਬੱਚਿਆ ਕੌਣ ਆਖੇ ਅੰਮਾ ਚਤਨਾ ਬਜਿਆ ਭਾਣਾ ਹੋ ਕਰਤਾਰ ਗਿਆ ਜਿਹੜਾ ਲਿਖਿਆ ਤੂੰ ਦੁਰਗਾ ਥੀ ਪੂਰਾ ਹੋ ਇਕਰਾਰ ਗਿਆ ਆਦੀ ਮਗਰੋਂ ਮਾਰੀ ਬਾਜੀ ਅਡਾਰੀ ਹੱਥੋਂ ਨਿਕਲ ਸ਼ਿਕਾਰ ਗਿਆ
ਵੇਖੋ ਪੁੱਤਰ ਮੇਰਾ ਵਾਂਗ ਮਦਾਰੀ ਝੂਠੀ ਖੇਡ ਖਿਲਾਰ ਗਿਆ, ਗੁਟਕੂ ਗੁਟਕੂ ਕਰਦਾ ਸੀ ਕੋਈ ਬਿੱਲੀ ਬਣ ਕੇ ਮਾਰ ਗਿਆ। ਓ ਮਾਵਾਂ ਜੰਨਤ ਵਾਲੀ ਛਾਵਾਂ ਲਾਲ ਡਡਾਵਣ ਸਾਰੇ ਆਏ ਦੁਆਰਾ, ਮਾਵਾਂ ਜੰਨਤ ਵਾਲੀ ਛਾਵਾਂ ਲਾਲ ਡਡਾਵਣ ਸਾਰੇ, ਕੋਈ ਨਕਾ ਯਤੀ ਮਾਤਾ ਹੋਇਆ ਫਰਿਆਦ ਪਿਆਰੇ। ਓ ਮਾਵਾਂ ਵਾਲੇ ਮਾਵਾਂ ਕੋਲੇ ਸੌ ਫਰਿਆਦ ਲਿਜਾਵਣ, ਰੋ ਕਮੋਈਆਂ ਮਾਵਾਂ ਵਾਲੇ ਆਪੇ ਚੁੱਪ ਕਰ ਜਾਵਣ। ਲੁਹਾਰਾ ਮਾਵਾਂ ਵਾਲੇ ਸ਼ੋਖੀਆਂ ਕਰਦੇ ਸ਼ੋਖੀ ਨਾਲ ਦਲੇਰੀ, ਓ ਮਾਵਾਂ ਵਾਲੇ ਸ਼ੋਖੀਆਂ ਕਰਦੇ ਸ਼ੋਖੀ ਨਾਲ ਦਲੇਰੀ, ਮੈਂ ਵੀ ਯਾਜੁਣ ਸ਼ੋਖੀਆਂ ਕਰਦਾ ਜੇ ਹੁੰਦੀ ਮਾਂ ਮੇਰੀ। ਲੁਹਾਰਾ ਮਾਵਾਂ ਵਾਲੇ ਗੋਦੀ ਲੈਟਣ ਮਿਲਿਆ ਖੁਸ਼ੀ ਖਜ਼ਾਨਾ, ਮਾਵਾਂ ਬਾਜਦੀ ਮਾਤਾ ਓ ਸਾਰਾ ਦੇਸ ਬਗਾਨਾ। ਓ ਰੋਗ ਪੁੱਤਰ ਦਾ ਖਾਂਦਾ ਜਾਂਦਾ ਜੂ ਲੱਗਣ ਨੂੰ ਡੋਰਾ, ਰੋਗ ਪੁੱਤਰ ਦਾ ਹੋ ਜਾਂਦਾ ਕੰਮ ਤਬਾਹੀ ਕਰ ਜਿੱਦਾਂ ਪੈਣ ਕਫਣ ਦਾ ਲੀੜਾ, ਰੋਗ ਪੁੱਤਰ ਦਾ ਖਾਂਦਾ ਜਾਂਦਾ ਜੂ ਲੱਗਣ ਨੂੰ ਡੋਰਾ, ਰੋਗ ਪੁੱਤਰ ਦਾ ਖਾਂਦਾ ਜਾਂਦਾ ਜੂ ਲੱਗਣ ਨੂੰ ਡੋਰਾ, ਰੋਗ ਪੁੱਤਰ ਦਾ ਖਾਂਦਾ ਜਾਂਦਾ ਜੂ ਲੱਗਣ ਨੂੰ ਡੋਰਾ। ਦੋਸਤੋ, ਮਿਹਰਬਾਨੋ ਤੇ ਬਜ਼ੁਰਗੋ, ਸਾਨੂੰ ਉਮੀਦ ਹੈ ਸਾਡੀ ਇਹ ਦਾਸਤਾਨ ਤੁਹਾਨੂੰ ਜ਼ਰੂਰ ਪਸੰਦ ਆਈ ਹੋਏਗੀ। ਇਹ ਤੁਸੀਂ ਆਪਣੇ ਕਮੈਂਟਸ ਸਾਨੂੰ ਜ਼ਰੂਰ ਦੱਸਣਾ ਤਾਂ ਜੋ ਸਾਨੂੰ ਪਤਾ ਚੱਲਦਾ ਰਹੇ ਕਿ ਸਾਡੀ ਕੋਸ਼ਿਸ਼ ਤੁਹਾਨੂੰ ਕਿੰਨੀ ਪਸੰਦ ਆਈ ਹੈ। ਇਹਦੇ ਨਾਲ ਹੀ ਆਸ਼ਕ ਲੋਹਾਰ, ਲਾਲਾ ਜੀ ਤੇ ਨਜ਼ੀਰ ਸੁਲਤਾਨੀ ਨੂੰ ਸੁਲਤਾਨੀ ਸਟੂਡੀਓ ਦੀ ਤਰਫੋਂ ਇਜਾਜ਼ਤ ਦਿਓ। ਰੱਬ ਰੱਖ, ਰੱਬ ਰੱਖ, ਰੱਬ ਰੱਖ।